दोस्तों, अगर आपने हमारा चैनल अब तक सब्सक्राइब नहीं किया है तो हिंदू धर्म के प्रचार व प्रसार के लिए हमें आशीर्वाद दें। वीडियो के नीचे दिए हुए लाल बटन को दबाकर हमारे चैनल को सब्सक्राइब करें। हम आप तक हिंदू धर्म की कथाएं व मान्यताएं व लाल किताब के छोटे व सरल उपाय लेकर आएंगे। इन उपायों के करने से आपके व्यापार में वृद्धि होगी, घर में सुख शांति होगी, रोगों से मुक्ति मिलेगी। तो ये सब जानकारियां हासिल करने के लिए हमें आशीर्वाद दें, हमारे चैनल को सब्सक्राइब करें। धन्यवाद। अज साडे विच विराजमान है पंजाब ते राजस्थान दे प्रमुख ज्योतिषाचार्य ते वास्तु शास्त्री पंडित रोहित शर्मा। जेकर तुसी पंडित जी नाल डायरेक्ट मुलाकात करना चाहते हो तां तुसी वीडियो दे शुरुआत दे अंदर उन्हां दा नंबर ते ईमेल एड्रेस दिता गया है, तुसी उन्हां नाल कॉन्टैक्ट कर सकते हो। पहले 20 दिन तां मिलणगे बठिंडा ते पिछले 10 दिन यानी 20 तरीक तो लैके 30-31 तारीक तक पंडित जी मिलते हैं राजस्थान के श्री गंगानगर जिले के अंदर। ता पंडित जी अपने चैनल ते सभी जिहड़ी हरेक प्रकार की समस्या ते वीडियो पाए हुए हैं, वीजा ते जेल योग ते घरां दे क्लेश ते धन प्राप्ति ते सारे वीडियो साडे उपलब्ध है। लेकिन पिछले कई दिनों तो मैनू ना बहुत फोन आ रहे हैं जिहड़े क्रिएटिव फील्ड दे बंदे हैं अपने पंजाब दे, खासकर ओ मेनली जिहड़े सिंगर हैं, आर्टिस्ट हैं, राइटर हैं, जिहड़े एक्टर बनना चाहते हैं पंजाबी फिल्मों के अंदर। बहुत ही क्रिएटिव लोग है अपने पंजाबी लोग, तो बहुत पसंद करते हैं आर्ट नूं ते इस टीवी ते मूवी दे मीडिया नूं हर टाइप दे। मतलब कुछ डायरेक्टर भी बनना चाहते हैं, कोई सिंगर बनना चाहता है, कुछ कैमरामैन बनना चाहते हैं, कुछ होर एडिटिंग च जाना चाहते हैं। तो उन्होंने बहुत फोन आते हैं भी पंडित जी के उपाय सानू बहुत वधिया लगते हैं, तो तुसी कुछ क्रिएटिव फील्ड वाले लोगों वास्ते उपाय दसो। तो मकर संक्रांति आ रही है, अपने पंजाबियों च बहुत महत्व है, मकर संक्रांति का लोहड़ी का बहुत महत्व है। उस दिन कोई उपाय ऐदा का किया जाए तो जो क्रिएटिव लोग है उन्होंने सिलेक्शन फिल्म के अंदर या उन्होंने गाने हिट हो जाए तो उन्होंने जी इच्छा है वह पूरी हो जाए, क्रिएटिव फिल्म फील्ड के अंदर जाने की स्टार बनने की उन्होंने इच्छा जी पूरी हो जाए। पंडित रोहित शर्मा जी, देखो जिहड़े क्रिएटिव फील्ड दे लोग है उन्हां वास्ते सब तो जरूरी जिहड़ी चीजां हुंदियां ग्रह दे अगर अनुसार देखा जावे, कि उह बहुत सारे सिंगर है, वो बहुत अच्छे सिंगर हुंदे, उन्हां दी आवाज बहुत अच्छी है, उन्हां नूं ज्ञान बहुत हुंदा है, लेकिन सक्सेस नहीं हुंदे। गाना आया चला गया कोई पता नहीं, किसी ने डायरेक्ट कीती फिल्म पता नहीं चलिया जी केहड़ी फिल्म आई सी, होर कोई गाना लिख रहा है, कुछ होर क्रिएटिव फील्ड्स जिहड़ियां हैगी हैं बहुत सारियां आपां नूं पता हैगी। ये जिन्ने भी लोग हुंदे है कलाकार लोग खास करके, ये इन्हां वास्ते मैं तुहानूं बहुत ही वधिया उपाय दसदा जो कि तुसीं मकर संक्रांति ते करो और उनका तुहानूं बहुत लाभ मिलेगा। मान लो किसी की मूवी रिलीज होने वाली है या किसी ने आपका सोंग रिलीज करना है या कुछ राइटर है जिन्होंने आपके गाने वगैरह लिखे हुए और उन्होंने अगे तुसी दसना चाहते हो पब्लिक नूं भी ये असी साडे च क्वालिटी है और शो नहीं हो रही, उन्हां लोकां वास्ते मैं तुहानूं उपाय दसदा। अगर वह उपाय करन तां निश्चित ही उन्हां नूं लाभ मिलना है। करन की मकर संक्रांति वाले दिन सवेरे सुबह नहा धो के 1.25 किलो दही लैनी है, नाल लैनियां हैगियां 125 ग्राम इलायचियां। दोनों चीजां तुसी नहा धो के घरों लैके जानी है, किसी बर्तन च पा लैनी है, स्टील दे बर्तन दे विच तुसी दही पा लो, उन्दे विच तुसी नाल उन्दे इलायचियां किसी कटोरी दे विच पा के घरों लैके जाओ और तुसी मंदिर च जाओ। मंदिर जाके तुसी शिव शंकर भोलेनाथ का मंदिर होवे या विष्णु भगवान का मंदिर होवे, दोनों च जाके किते भी तुसी ओह चढ़ा के आने, ये काम तुसी सवेरे करना है और प्रार्थना करनी है कि मैं जो कर रहा है या जो मैं आपका सोंग रिलीज करना चाहना या मूवी रिलीज करना चाहना या कलाकार है मैं और मेरा काम चले, उनकी प्रार्थना करके तुसी वो चीज उत्थे चढ़ा के आने।
बर्तन अगर तुसी उत्थे दे आओ पात्र भी नाल तो बहुत ही अच्छा, अगर नहीं दे सकदे तुसी तो तुसी आपदा पात्र खाली करके कुछ लैके उहदे च पानी भर के करे लियाओ। शाम दे टाइम की करना है, शाम दे टाइम तुसी जदों सूरज छिपन लगता है उस टाइम तुसी सफेद पंज तरह की मिठाई जिंदे विच वाइट रंग ज्यादा होवे वह मिठाई कोई भी लै सकते, जिवें कि बर्फी लै ली, रसगुल्ले लै ले, या कुछ होर नारियल दे लड्डू लै ले, इस तरह तुसी पंज मिठाइयां लैनियां। कोई भी इहो जिहा स्थान चुनना जिहड़े स्थान ते पवित्र पेड़ होवे, वड्डे पेड़ कम से कम चार पंज पेड़ां दा झुंड होवे, पिप्पल दे पेड़ होण, बड़ दे या बोड़ दे पेड़ होण, या कोई होर वड्डे पेड़ जिहड़े कि अंब दा पेड़ है, या कोई बेरी नूं छड्ड के कोई भी वड्डे पेड़ होण, उहनां दे थल्ले जाके तुसी उहनूं मिठाई नूं रख देना। रखदे होए जिन्ने कदम तुसी, जिन्ने तुहाडा 7 या 9 कदम ਉਹਨੂੰ ਬੈਕ ਉਵੇਂ ਹੀ ਬੈਕ ਆਉਣਾ ਉਸ ਤਰ੍ਹਾਂ, ਯਾਨੀ ਕਿ ਤੁਸੀਂ ਇੱਕ ਬਾਰਡਰ ਬਣਾ ਲਓ ਕਿ ਮੈਂ ਉਨੀ ਦੂਰੀ ਤੇ ਜਾ ਕੇ ਉਹ ਸੈਂਟਰ ਪੈਂਦਾ ਪੇੜਾਂ ਦਾ, ਰਕਸ਼ਾਂ ਦਾ ਉਹਦੇ ਵਿਚਾਲੇ ਰੱਖਣੇ ਮੰਨ ਲਓ, ਤਾਂ ਉਹ ਤੁਸੀਂ 9 ਕਦਮ ਜਾਓ ਉੱਥੇ ਰੱਖ ਕੇ 9 ਕਦਮ ਹੀ ਵਾਪਿਸ ਆਓ ਔਰ ਫਿਰ ਮੁੜ ਜਾਓ, ਪਿੱਛੇ ਮੁੜ ਕੇ ਨਹੀਂ ਦੇਖਣਾ, ਔਰ ਸਿੱਧਾ ਤੁਸੀਂ ਜਾ ਕੇ ਕਿਤੇ ਵੀ ਨਲਕਾ ਮਿਲਦਾ ਉੱਥੇ ਮੂੰਹ ਹੱਥ ਧੋਵੋ ਤੇ ਘਰੇ ਆ ਜਾਓ। ਬਿਲਕੁਲ ਸਧਾਰਨ ਜਿਹਾ ਉਪਾਅ ਹੈ। ਉਹ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਤਾਂ ਤੁਸੀਂ ਜਿਹੜੇ ਕਲਾਕਾਰ ਲੋਕ ਹੈ ਉਹਨਾਂ ਦਾ ਬੁੱਧ ਅੱਛਾ ਹੋਣਾ ਚਾਹੀਦਾ, ਬੁੱਧ ਵਾਸਤੇ ਤੁਸੀਂ ਪੰਨਾ ਧਾਰਨ ਕਰੋ, ਅੱਛੀ ਕੁਆਲਿਟੀ ਦਾ ਕੋਲੰਬੀਅਨ ਪੰਨਾ ਕਮ ਸੇ ਕਮ 11 ਰੱਤੀ ਦਾ ਤੁਸੀਂ ਧਾਰਨ ਕਰੋ। ਉਹਦੇ ਨਾਲ ਨਾਲ ਤੁਸੀਂ ਸ਼ੁੱਕਰ ਦਾ ਨਗ, ਸ਼ੁੱਕਰ ਦਾ ਨਗ ਹੀਰਾ ਹੁੰਦਾ, ਡਾਇਮੰਡ ਜਿਹੜਾ ਤਾਂ ਸਮਰਥ ਹੈ ਡਾਇਮੰਡ ਪਾਵੇ, ਜੇ ਡਾਇਮੰਡ ਤੁਸੀਂ ਨਹੀਂ ਪਾ ਸਕਦੇ ਤਾਂ ਦੋਸਤੋ ਤੁਸੀਂ ਫਿਰੋਜ਼ਾ ਵੀ ਪਾ ਸਕਦੇ ਹੋ, ਤੁਸੀਂ ਓਪਲ ਵੀ ਪਾ ਸਕਦੇ ਹੋ, ਜਾਂ ਸਾਡੇ ਕੋਲ ਇੱਕ ਵਿਸ਼ੇਸ਼ ਕਲਾਕਾਰਾਂ ਵਾਸਤੇ ਇੱਕ ਸਟੋਨ ਹੁੰਦਾ, ਨਗ ਹੁੰਦਾ ਜੋ ਕਿ ਅਸੀਂ ਸਿੱਧ ਕਰਕੇ ਦਿੰਦੇ ਹਾਂ, ਉਹ ਹੁੰਦਾ ਹੈ ਹਕੀਕ। ਇਹ ਹਕੀਕ ਜਿਹੜੇ ਹੁੰਦੇ ਆ ਇਹਨਾਂ ਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਐਕਟਿਵ ਕਰਕੇ ਜਦੋਂ ਗੱਲ ਦੇ ਵਿੱਚ ਤੁਸੀਂ ਧਾਰਨ ਕਰ ਲਓ ਔਰ ਫਿਰ ਦੇਖੋ ਤੁਹਾਡਾ ਔਰਾ ਕਿੰਨਾ ਪੋਜ਼ਿਟਿਵ ਹੋ ਜਾਂਦਾ, ਇੰਨਾ ਵਧੀਆ ਔਰਾ ਹੋ ਜਾਊਗਾ ਤੁਹਾਡਾ, ਜਿੱਥੇ ਵੀ ਤੁਸੀਂ ਜਾਓਗੇ ਡਾਇਰੈਕਟਰ ਕੋਲ ਜਾਓਗੇ ਤੁਹਾਨੂੰ ਬਿਨਾਂ ਚੈੱਕ ਕੀਤੇ ਤੁਹਾਡਾ ਪੋਰਟਫੋਲੀਓ ਉਹਨੇ ਕਲੀਅਰ ਕਰ ਦੇਣਾ, ਕਿਉਂਕਿ ਤੁਹਾਡੇ ਅੰਦਰ ਔਰਾ ਹੀ ਇੰਨਾ ਵਧੀਆ ਹੋਜੂਗਾ, ਤੁਹਾਡੇ 'ਚ ਕੁਆਲਿਟੀ ਆਜੂ ਬੋਲਣ ਦੀ, ਤੁਹਾਡੇ 'ਚ ਕੌਨਫੀਡੈਂਸ ਇੰਨਾ ਆਜੂਗਾ, ਤੁਸੀਂ ਜਿਹਦੇ ਨਾਲ ਗੱਲ ਕਰੋਗੇ ਤੁਹਾਨੂੰ ਲੱਗੂਗਾ ਕਿ ਇਹ ਜੋ ਕੰਮ ਮੈਂ ਸੋਚ ਰਿਹਾ ਸੀਗਾ ਵੀ 2 ਮਹੀਨਿਆਂ 'ਚ ਜਾ ਕੇ ਕਲੀਅਰ ਹੋਣਾ, ਅੱਜ ਹੀ ਕਲੀਅਰ ਹੋ ਗਿਆ। ਇਹ ਦੇਖੋਗੇ ਤੁਸੀਂ ਪ੍ਰਭਾਵ, ਅਗਰ ਤੁਸੀਂ ਉਹ ਸਟੋਨ ਨਹੀਂ ਪਾ ਸਕਦੇ ਤਾਂ ਕਮ ਸੇ ਕਮ ਤੁਸੀਂ ਫਿਰੋਜ਼ਾ ਔਰ ਪੰਨਾ ਜ਼ਰੂਰ ਧਾਰਨ ਕਰੋ। ਔਰ ਜਿਹੜਾ ਇਹ ਉਪਾਅ ਤੁਹਾਨੂੰ ਮੈਂ ਦੱਸਿਆ ਵਾਈਟ ਮਿਠਾਈ ਵਾਲਾ, ਇਹ ਉਪਾਅ ਤੁਸੀਂ ਇਕੱਲਿਆਂ ਨੇ ਕਰਨਾ, ਕਿਸੇ ਨੂੰ ਨਾਲ ਨਹੀਂ ਲੈ ਕੇ ਜਾਣਾ ਔਰ ਨਾ ਹੀ ਕਿਸੇ ਨੂੰ ਇਹ ਦੱਸਣਾ, ਤੁਸੀਂ ਕਰਨਾ ਕਰਕੇ ਵਾਪਸ ਆ ਜਾਣਾ, ਘਰੇ ਵੀ ਦੱਸਣ ਦੀ ਲੋੜ ਨਹੀਂ। ਇਹ ਸਿਰਫ ਮਕਰ ਸੰਕ੍ਰਾਂਤੀ ਦੇ ਸੂਰਿਆ ਜਦੋਂ ਬਿਲਕੁਲ ਛਿਪਦਾ ਹੈ ਉਸ ਟਾਈਮ ਕਰਨਾ, ਲਾਲੀ ਮਾਂ ਦੇ ਵਿੱਚ। ਔਰ ਪੇੜਾਂ ਦਾ ਝੁੰਡ ਕੋਈ ਇਹੋ ਜਿਹਾ ਦੇਖੋ ਤੁਸੀਂ ਹੁਣੇ ਜਾ ਕੇ ਦੇਖਿਓ ਜਿਹਦੇ 4 ਜਾਂ 5 ਪੇੜਾਂ ਦਾ ਝੁੰਡ ਹੋਵੇ, ਉਹਦੇ ਆਸੇ ਪਾਸੇ ਪੇੜ ਵਿਚਾਲੇ ਜਗ੍ਹਾ ਖਾਲੀ ਹੋਵੇ, ਇਹੋ ਜਿਹੀ ਕੋਈ ਜਗ੍ਹਾ ਲੱਭੋ। ਜਾਂ ਤੁਸੀਂ ਇਹ ਦੇਖੋ ਵੀ ਤ੍ਰਿਵੇਣੀ ਹੋਵੇ, 3 ਤਰ੍ਹਾਂ ਦੇ ਪੇੜਾਂ ਨੂੰ ਤ੍ਰਿਵੇਣੀ ਕਹਿੰਦੇ ਆ, ਜਿਹਦੇ 'ਚ ਇੱਕ ਪਿੱਪਲ, ਇੱਕ ਬੋੜ ਤੇ ਇੱਕ ਨਿੰਮ ਜਿੱਥੇ ਇਕੱਠੇ ਲੱਗੇ ਹੋਣ, ਤੁਸੀਂ ਉੱਥੇ ਵੀ ਇਹ ਰੱਖ ਕੇ ਆ ਸਕਦੇ ਹੋ ਔਰ ਪ੍ਰਾਰਥਨਾ ਕਰਕੇ ਆ ਸਕਦੇ ਹੋ ਕਿ ਮੇਰਾ ਜੋ ਵੀ ਕਾਰਜ ਹੈ ਉਹ ਸਿੱਧ ਹੋਵੇ। ਇਹ ਕਲਾਕਾਰ ਲੋਕ ਕਰਨ ਔਰ ਦੇਖਣ ਕਿੰਨੀ ਉੱਨਤੀ ਮਿਲਦੀ ਉਹਨਾਂ ਨੂੰ। ਇੱਕ ਉਪਾਅ ਤੁਸੀਂ ਹੋਰ ਦੱਸੋ ਵੀ ਜਦੋਂ ਗਾਣੇ ਦੀ ਰਿਕਾਰਡਿੰਗ ਕਰਨ ਵਾਸਤੇ ਜਾਣਾ ਜਾਂ ਕੋਈ ਆਰਟਿਸਟ ਉਹਨੂੰ ਕੀ ਕਹਿੰਦੇ ਆ ਆਪਣਾ ਜਿਹੜਾ ਪਹਿਲੀ ਵਾਰ ਸਾਹਮਣਾ ਕਰਦੇ ਹੈ ਕੈਮਰੇ ਦਾ, ਸਕਰੀਨ ਟੈਸਟ ਦੇਣ ਵਾਸਤੇ ਜਾਂਦਾ ਹੈ ਜਾਂ ਕਿਸੇ ਹੋਰ ਕਿਸੇ ਸਿਲੈਕਸ਼ਨ ਵਾਸਤੇ ਜਾਂਦਾ, ਤਾਂ ਉਹ ਘਰ ਤੋਂ ਨਿਕਲਣ ਤੋਂ ਪਹਿਲਾਂ ਕੀ ਖਾ ਕੇ ਜਾਵੇ ਅਤੇ ਕੀ ਛੋਟਾ ਮੋਟਾ ਕੋਈ ਉਪਾਅ ਕਰਕੇ ਜਾਵੇ ਵੀ ਉਹਨੂੰ ਜਾਂਦੀ ਸਿਲੈਕਸ਼ਨ ਹੋ ਜਾਵੇ ਉਹਦਾ? ਦੇਖੋ ਜੋ ਕਲਾਕਾਰ ਆਪਦਾ ਸਕਰੀਨ ਟੈਸਟ ਦੇਣ ਜਾ ਰਿਹਾ ਜਾਂ ਡਾਇਰੈਕਟਰਾਂ ਦੇ ਸਾਹਮਣੇ ਆਪਦਾ ਜੋ ਹੈ ਪਕਸ਼ ਰੱਖਣ ਜਾ ਰਿਹਾ, ਉਹਨਾਂ ਵਾਸਤੇ ਬਹੁਤ ਵਧੀਆ ਉਪਾਅ। ਘਰ ਤੋਂ ਜਾਣ ਤੋਂ ਪਹਿਲਾਂ ਤੁਸੀਂ ਇੱਕ ਤਾਂ ਪਰਫਿਊਮ ਲਗਾ ਕੇ ਜਾਣਾ, ਚੰਦਨ ਦਾ ਜਾਂ ਗੁਲਾਬ ਦਾ। ਕਲਾਕਾਰਾਂ ਵਾਸਤੇ ਪਰਫਿਊਮ ਬਹੁਤ ਵਧੀਆ, ਹਰ ਕਲਾਕਾਰ ਨੂੰ ਲਾਉਣਾ ਚਾਹੀਦਾ ਔਰ ਲਾਉਂਦੇ ਵੀ ਹੈ, ਕਿਉਂਕਿ ਸ਼ੁੱਕਰ ਦਾ, ਸ਼ੁੱਕਰ ਜਿੰਨਾ ਅੱਛਾ ਹੋਊਗਾ ਉਨਾ ਕਲਾਕਾਰ ਅੱਛਾ ਹੋਊਗਾ।
ਘਰੋਂ ਨਿਕਲਦੇ ਟਾਈਮ ਇੱਕ ਕਪੂਰ ਦੀ ਟਿੱਕੀ ਛੋਟੀ ਤੁਸੀਂ ਆਪਦੀ ਜੇਬ ਚ ਪਾ ਕੇ ਲੈ ਕੇ ਜਾਣੀ ਹੈ। ਜਦੋਂ ਘਰੋਂ ਨਿਕਲਣਾ ਉਦੋਂ 5 ਲੈਚੀਆਂ ਤੁਸੀਂ ਆਪਦੀ ਮੁੱਠੀ ਦੇ ਵਿੱਚ ਬੰਦ ਕਰਕੇ ਔਰ ਘਰ ਦੀ ਦਹਿਲੀਜ਼ ਜਿਹੜੀ ਹੈਗੀ ਹੈ ਜੋ ਲੈਫਟ ਤੁਹਾਡਾ ਪੈਰ ਹੈਗਾ ਉਹ ਪਹਿਲਾਂ ਬਾਹਰ ਰੱਖਣਾ ਦਹਿਲੀਜ਼ ਦੇ ਔਰ ਫਿਰ ਤੁਸੀਂ ਬਾਹਰ ਜਾ ਕੇ ਜਿਹਦੇ ਵੀ ਰਸਤੇ ਦੇ ਵਿੱਚ ਤੁਹਾਨੂੰ ਕੋਈ ਵੱਡਾ ਬਰਖਸ਼ ਮਿਲਦਾ ਜਾਂ ਤੁਹਾਨੂੰ ਕੋਈ ਜਲ ਪਾਣੀ ਜੋ ਹੈਗਾ ਸੁੱਚਾ ਪਾਣੀ ਚੱਲਦਾ ਮਿਲਦਾ ਤੁਸੀਂ ਉਹਦੇ ਵਿੱਚ ਉਹ ਇਲਾਇਚੀਆਂ ਬਹਾ ਕੇ ਜਾਓ ਤੁਹਾਨੂੰ ਦੇਖੋ ਕਿਵੇਂ ਤਰੱਕੀ ਮਿਲਦੀ ਹੈ ਪਹਿਲੇ ਸਕਰੀਨ ਟੈਸਟ ਚ ਤੁਸੀਂ ਕਿਵੇਂ ਕਲੀਅਰ ਹੋ ਗਿਆ। ਤਾਂ ਦੋਸਤੋ ਇਹ ਸੀ ਪੰਡਿਤ ਜੀ ਦੇ ਉਪਾਅ। ਜੇ ਤੁਸੀਂ ਪੰਡਿਤ ਜੀ ਨੂੰ ਮੁਲਾਕਾਤ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੀ ਸ਼ੁਰੂਆਤ ਦੇ ਅੰਦਰ ਪੰਡਿਤ ਜੀ ਦਾ ਫੋਨ ਨੰਬਰ ਤੇ ਈਮੇਲ ਐਡਰੈਸ ਦਿੱਤਾ ਗਿਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਤੁਸੀਂ ਹੋਰ ਵੀ ਜਾਣਕਾਰੀ ਜੇ ਜਿਹੜੇ ਆਰਟਿਸਟ ਲੋਕ ਹੈ ਜੇ ਤੁਸੀਂ ਚਾਹੁੰਦੇ ਹੋ ਵੀ ਹੋਰ ਡਿਟੇਲਡ ਜਾਣਕਾਰੀ ਹੋਰ ਡਿਟੇਲ ਤੁਹਾਡੀ ਕੁੰਡਲੀ ਰੀਡ ਕਰਕੇ ਜੇ ਪੰਡਿਤ ਜੀ ਬਿਲਕੁਲ ਤੁਹਾਡੇ ਵਾਸਤੇ ਜਿਹੜੇ ਵਿਸ਼ੇਸ਼ ਉਪਾਅ ਹੈ ਉਹ ਦੱਸਣ ਤੁਹਾਨੂੰ ਤਾਂ ਉਹਦੇ ਵਾਸਤੇ ਤੁਸੀਂ ਆਪਦਾ ਜਨਮ ਸਥਾਨ ਜਨਮ ਸਮੇਂ ਜਨਮ ਦਿਨਾਂਕ ਸਾਨੂੰ ਭੇਜੋ ਸਾਡੇ ਈਮੇਲ ਐਡਰੈਸ ਤੇ ਜਾਂ ਵੀਡੀਓ ਦੇ ਨੀਚੇ ਤੁਸੀਂ ਕਮੈਂਟ ਕਰਕੇ ਵੀ ਸਾਰੀ ਡਿਟੇਲ ਦੇ ਸਕਦੇ ਹੋ ਤਾਂ ਪੰਡਿਤ ਜੀ ਤੁਹਾਨੂੰ ਤੁਹਾਡੀ ਕੁੰਡਲੀ ਪੂਰੇ ਜੀਵਨ ਭਰ ਦੀ ਕੁੰਡਲੀ ਬਣਾ ਦੇਣਗੇ ਤੇ ਕੁਛ ਨਾਲੇ ਉਪਾਅਾਂ ਦੀ ਜਿਹੜੀ ਕੁੰਡਲੀ ਹੈ ਪੂਰੇ ਜੀਵਨ ਭਰ ਦੇ ਤੁਸੀਂ ਕੀ ਸਮੱਸਿਆ ਆਉਣਗੀਆਂ ਕਿਵੇਂ ਤੁਹਾਡਾ ਸਿਲੈਕਸ਼ਨ ਹੋਊਗਾ ਕੀ ਤੁਹਾਡੇ ਉਪਾਅ ਹੈ ਉਹਦੇ ਥੋੜੇ ਚਾਰਜਿਸ ਹੈ ਉਹ ਤੁਸੀਂ ਪੰਡਿਤ ਜੀ ਨੂੰ ਫੋਨ ਕਰਕੇ ਕੰਟੈਕਟ ਕਰਕੇ ਤੁਸੀਂ ਉਹਦਾ ਮਤਲਬ ਹਿਸਾਬ ਕਿਤਾਬ ਪੁੱਛ ਸਕਦੇ ਹੋ। ਤੇ ਦੋਸਤੋ ਜੇ ਤੁਹਾਨੂੰ ਸਾਡੇ ਅਪਡੇਟ ਅੱਛੇ ਲੱਗਦੇ ਹਨ ਤਾਂ ਵੀਡੀਓ ਦੇ ਨੀਚੇ ਲਾਲ ਬਟਨ ਨੂੰ ਦਬਾ ਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਸਬਸਕ੍ਰਾਈਬ ਕਰਨ ਨਾਲ ਜਿਹੜੇ ਸਾਡੇ ਨਵੇਂ ਨਵੇਂ ਵੀਡੀਓ ਆਉਣਗੇ ਉਹਦੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਣਗੇ। ਤਾਂ ਦੋਸਤੋ ਮਿਲਦੇ ਹਾਂ ਅਗਲੇ ਵੀਡੀਓ ਦੇ ਅੰਦਰ।